अस्सलाम वालेकुम दोस्तों, तुसी देख रहे हो अनमोल पंजाब टीवी ते मैं तुहाडा मेज़बान मुहम्मद फैसल जोईया। दोस्तों सब तो पहले अपने चैनल नूं करो सबसक्राइब ते नाल ही बैल आइकन नूं दबाओ ताकि साड़ी आने वाली नई वीडियो का नोटिफिकेशन साढ़े वीरां तक पहुँचे सब तो पहले, और तुसी वो वीडियो देखो सब तो पहले। जनाब जिस तरह के तुहानूं पता है अनमोल चैनल तुहाडे वास्ते हर रोज़ अनमोल ते अच्छे अच्छे जानवरों की वीडियो लैके आंदा है, इसे तरह असी हर रोज़ कोशिश करने हां कि अपने वीरां वास्ते नीली का ब्रांड लैके आईए। तो अज जनाब असी नीली दे गढ़ च खड़े हाँ, तो पहलन झोटी की वीडियो लैके आए हैं, बिल्कुल ताज़ा सूई है, हाल तक जेर भी कोई नहीं पाई उन्हें, जेर कोई नहीं सिटी। मेरा कैमरामैन तुहानू माज दिखाएगा, उस तो बाद मजीद सारिया गल्लां पुछांगे मालक तो, उन्हां दी जुबानी सुणांगे की डिमांड करते हैं। आ देखो जनाब बिल्कुल नीली दे गढ़ च खड़े हैं, पूरा मुठ पर थाने ते सोहनिया विरलां ते सिंग बहुत सोहना माशाल्लाह, स्याह काली आखे गई है, मत्थे ते थोड़ी जी सफेद फुली है, जिसम ते कन्ना च पशम पतली बरीक धागे वर्गी पूछल है, ते जमीन दे नाल लग रही है जिहड़ा कि नीली दी खास निशानी है। इनू खोल अं टोरी नहीं यार, अं खोल के टोर अनू लै चल, इनू जरा तसली कर दे। पूरा जहा वजूद छोटी का बस ठीक, लै आओ वापस, वापस लै आओ जनाब, वापस लै आओ। जो मौसम खराब है इस वजह तो भाई जी जोड़े जानवर ने मझा ने तबाही हुई खड़ी है। एक जनाब चाय का पट्ठा भी कोई नहीं इधर है, दूसरा सर्दी डंड लाई खड़ी है। बस ठीक है ठीक है ठीक है ठीक है ठीक है, बन कट्टा है ना पिछे कट्टा है। ऐ जनाब धुंडी तो वाह पाई खड़ी है, वाह ही पाई है ना, कोई मसला तो नहीं है, वेख लै। हाँ मैनू ऐ जनाब कट्टा है ना पिछे, ऐ जी कट्टा है गा, लगता है सुबह ही सूई है राती सूई है, पूछने मालक तो। कैमरामैन साहब पूरी तसली नाल अंग अंग दिखाओ माई दा, पूरा मुठ पर थान सोहनिया विरलां ते बाकी जनाब साडे भरावां दी नज़र दे विच हर चीज़ जो भी है। कोशिश करी दी है, कोशिश करी दी है कि वीरां वास्ते चंगा साफ सुथरा जानवर लेके आइए, बाकी वादे घाटे हुंदे रहिंदे ने, कोशिश पूरी करी दी है। लो जनाब मझ देख लीए, हुण करने आ सारियां गल्लां पता मालक नाल कि जनाब की कहिंदे ने इहदे बारे, चोटी कदों सूईए, वाकया ही दूसरा सूआ सूईए पहला सूईए या एवें झूठ बोल रहे ने। ये जनाब इन्हां दी जुबानी सुन लैने, इन्हां कोल पुछ लैने। अस्सलाम वालेकुम जी। वालेकुम अस्सलाम जनाब इब्रार साहब, की हाल चाल ने? ठीक ठाक जनाब, तबीता से तां ठीक ने, शुक्र अल्लाह दा। अच्छा जनाब यह चोटी किनवा सूआ सूईए? पहले ने जी, पहला सूआ सूईए। पक्की गल है? हाँ जी। ऐसी कितने खड़े हैं पहले ये तो दसो। नीली तो खड़े हैं जी। हाँ नीली तो। पक्की गल है? हाँ जी। झूठ तो नहीं बोल रहे हैं? नहीं जी। अच्छा पहला सूआ सूई है, लगता नहीं यार भी पहला सूई है, मैं तो कहना दूजन है जी, अगर दूजन हो तो इस गल की अपनी गारंटी है। अच्छा और तुहानू नज़र ही आंदा पिया जी? नज़र तो सानू आ रहा जनाब। हाँ जी जो नज़र आ रहा सी तो दस रहे, मुँह च दुंदी चौगी है वेख ला, ते मुंह दोंदी चोगी है। आ मुंह तो नजर आ, वैसे मुंह दी बोली है। आ वे फाड़ हा मुंह, ठीक हो गया, ठीक हो गया, ठीक हो गया, छड़ दियो। लो जनाब ये लोकेशन, कई वीर सानू पुछदे ने कि यार लोकेशन दस्या करो जनाब, ज़िला पाकपतन तहसील आरिफ वाला जनाब, दरियाए नीली ते होता रोड है जनाब, ठीक है जी, होता रोड
ਖੋਤਾ ਸ਼ਹਿਰ ਬੜਾ ਮਸ਼ਹੂਰ ਸ਼ਹਿਰ ਹੈ ਜੀ ਅਤੇ ਇੱਥੋਂ ਦੇ ਜਾਨਵਰ ਬੜੇ ਮਸ਼ਹੂਰ ਨੇ। ਇਹ ਜਨਾਬ ਅਸੀਂ ਨੀਲੀ ਦੇ ਗੜ੍ਹ 'ਚ ਖੜ੍ਹੇ ਹਾਂ, ਜ਼ਿਲ੍ਹਾ ਭਾਗਪਤਨ, ਤਹਿਸੀਲ ਆਰਿਫਵਾਲਾ, ਖੋਤਾ ਰੋਡ ਜਨਾਬ ਇਹ ਲੋਕੇਸ਼ਨ ਹੈਗੀ ਹੈ। ਨੀਲੀ ਦੇ ਖੜ੍ਹੇ ਹਾਂ, ਕੋਈ ਪਿੰਡ ਨਹੀਂ ਹੈਗਾ। ਇਹ ਜਨਾਬ ਇੱਕ ਡੇਰਾ ਅਟਾਰੀ ਹੈ ਅਤੇ ਆਪਣੇ ਰਕਬੇ ਦੇ ਵਿੱਚ ਬੈਠੇ ਨੇ ਉਹ, ਕੋਈ ਪਿੰਡ ਨਹੀਂ ਹੈਗਾ। ਕਿਉਂਕਿ ਅਸੀਂ ਕੋਈ ਪਿੰਡ ਹੋਵੇ ਤਾਂ ਦੱਸੀਏ ਕਿ ਜੀ ਆਹ ਪਿੰਡ ਹੈ, ਅਤੇ ਬਾਕੀ ਜਨਾਬ ਲੋਕੇਸ਼ਨ ਅਸੀਂ ਦੱਸ ਦਈਏ। ਅੱਛਾ, ਕਦੋਂ ਸੂਈ ਹੈ ਬਾਈ ਜਾਨ? ਇਹ ਹੁਣ ਹੀ ਸੂਈ ਹੈ ਜੀ, 2 ਘੰਟੇ ਹੋ ਗਏ। ਡੇਢ 2 ਘੰਟੇ ਹੋ ਗਏ? ਹਾਂਜੀ, ਠੀਕ ਹੋ ਗਿਆ। ਮੱਝ ਪਹਿਲੇ ਪਿੱਛਾ ਪੁੱਛਾ ਤਾਂ ਨਹੀਂ ਕੱਢਦੀ? ਓ ਨਹੀਂ ਯਾਰ, ਵੇਖ ਲੈ ਯਾਰ, ਬਾਦਸ਼ਾਹ ਬੰਦਾ ਯਾਰ, ਪੁੱਛਣਾ ਸਾਡਾ ਫਰਜ਼ ਨਹੀਂ ਬਣਦਾ, ਲੜਦਾ ਕਿਉਂ ਯਾਰ? ਨਹੀਂ ਯਾਰ, ਕੋਈ ਗੱਲ ਹੀ ਅਜੀਬ ਕਰਨਾ ਅਜੀਬ ਵਜ੍ਹਾ। ਮੈਂ ਤੇ ਮੇਰੀ ਗੱਲ ਸੁਣ, ਮੈਂ ਗੱਲ ਅਜੀਬ ਕਰਨਾ, ਮੈਂ ਤੇਰੇ ਕੋਲ ਮੱਝ ਲੈ ਜਾਣਾ, ਮੱਝ ਦੇ ਵਿੱਚ ਕੋਈ ਫਾਲਟ ਹੁੰਦਾ ਤੂੰ ਆਖੇਗਾ ਤੂੰ ਮੇਰੇ ਕੋਲ ਪੁੱਛਿਆ ਸੀ, ਤੂੰ ਮੇਰੇ ਕੋਲ ਤਸੱਲੀ ਲਈ ਸੀ, ਮੈਂ ਤਸੱਲੀ ਲੈਣੀ, ਤਸੱਲੀ ਪੈਸੇ ਨਹੀਂ ਦੇਣੇ, ਗਾਰੰਟੀ ਹੈ ਯਾਰ, ਗਾਰੰਟੀ ਹੈ ਇਸ ਗੱਲ ਤੇ ਆ ਨਾ, ਇਸ ਗੱਲ ਤੇ ਆ, ਸਿਆਣੀ ਗੱਲ ਕਰਨਾ, ਗਾਰੰਟੀ ਹੈ, ਤਾਨੂੰ ਵੀ ਪਿੱਛਾ ਕੱਢੇ 20ਾਂ ਨੂੰ ਕੱਢੇ ਤੇ ਮੇਰੀ ਹੈ। ਹਾਂ, ਅਕਲ 'ਚ ਤੇਰੀ ਗੱਲ ਆਈ ਹੈ, ਜਦੋਂ ਪੈਸੇ ਦੇ ਕੇ ਚੀਜ਼ ਲੈਣੀ ਹੈ ਨਾ ਤੇ ਫਿਰ ਭਾਈ ਜੀ ਉਹਨੂੰ ਵੇਖਣਾ ਖੋਟੀ ਖਰੀ, ਉਹ ਚੈੱਕ ਕਰਨੀ ਹੈ, ਉਹ ਸਾਡਾ ਫਰਜ਼ ਬਣਦਾ, ਅਸੀਂ ਪੈਸੇ ਨਹੀਂ ਦੇਣੇ, ਕੀ ਖਿਆਲ ਹੈ? ਸਹੀ ਹੈ। ਹਾਂ, ਅੱਛਾ, ਤੇ ਕੀ ਡਿਮਾਂਡ ਕਰਦੇ ਹੋ ਇਹਦੀ? ਇਹਦਾ ਜੀ 2,40,000 ਰੁਪਇਆ। ਆ ਤੁੰਨੀ ਤੇ ਵਾਹ ਪਾਈ ਹੋਈ ਹੈ? ਹਾਂਜੀ ਹਾਂਜੀ, ਵਾਹ ਪਾਈ ਹੈ। 2,40,000 ਰੁਪਇਆ ਛੋਟੀ ਵੇਚਣੀ ਹੈ ਯਾਰ? ਵੇਚਣੀ ਹੈ ਤੇ ਹੋਰ ਤੈਨੂੰ ਹੁਣ ਮੈਂ ਐਵੇਂ ਆਖਦਾ? ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਵੀ ਤੂੰ ਅੱਜ ਕਾਲਾ ਸੂਟ ਪਾਇਆ, ਉੱਤੇ ਕਾਲੀ ਟੋਪੀ ਲਈ ਹੈ, ਉੱਤੇ ਸਰਦੀ ਹੈ, ਅੱਲਾ ਦੇ ਬੰਦੇ ਆ, ਸਰਦੀ ਬੜੀ ਹੈ ਤਾਂ ਸਰਦੀ ਨਾਲ ਤਾਂ ਬੰਦਾ ਅੱਧਾ ਹੋਇਆ ਪਿਆ। ਮੈਨੂੰ ਤਾਂ ਐਵੇਂ ਲੱਗਦਾ ਵੀ 6 ਮਿੰਟ ਵਾਸਤੇ ਤੂੰ ਵੀਡੀਓ ਬਣਵਾ ਰਿਹਾ ਵੀ ਮਾਝ ਦੇ ਨਾਲ, ਚਲੋ ਮੇਰੀ ਵੀ ਬਣ ਜਾਏਗੀ। ਕਮਾਲ ਵਾਲੀ ਗੱਲ ਹੈ ਯਾਰ, ਹੁਣ 6 ਮਿੰਟ ਹੁੰਦੀ ਪਈ ਹੈ, ਕਰੀਮ ਕਿਹੜੀ ਲਾਉਂਦਾ ਪਿਆ? ਸਹੀ ਸੀ ਦੱਸੀ, ਤੂੰ ਲਾਣਾ ਹੋਈ ਆ? ਮੇਰੇ ਤਾਂ ਵੇਹਦਾ ਹੀ ਪਿਆ ਨਾ ਸਿਆਹ ਕਾਲਾ ਰੰਗ, ਤੇ ਮੈਂ ਤੇਰੇ ਕੋਲ ਗੱਲਾਂ ਤੇਰੀਆਂ ਲਾਲ, ਮੈਂ ਤੈਨੂੰ ਤਾਂ ਪੁੱਛਦਾ ਪਿਆ। ਤੇ ਦੁੱਧ ਪੀਨੇ ਆ ਕਿ ਹੁਣ ਤੇਰੇ ਰੀਤ ਪਕੌੜੇ ਖਾਣੇ ਆ? ਹੁਣ ਦੁੱਧ ਦੇਗਾ ਕੋਈ ਨਹੀਂ, ਯਾਦ ਹੈ ਖੋਲੀ ਮੈਨੂੰ ਵੀ ਦੇ ਦਿਓ ਤਾਂ ਮੈਂ ਵੀ ਪੀਤੀ ਰੱਖਾਂ ਯਾਰ, ਤੂੰ ਬਰਾਂ ਲੈ ਜਾ, ਕਿਹੜੀ ਗੱਲ ਹੈ? ਅੱਛਾ ਫਾਈਨਲ ਜੀ ਗੱਲ ਕਰ, ਵੇਚਣ ਵਾਲੀ ਗੱਲ ਕਰ ਮੇਰਾ ਭਰਾ। ਯਾਰ ਹੁਣ ਵੇਚਣ ਵਾਲੀ ਕੀਤੀ, ਮੈਂ ਕਿਹੜਾ 4 ਲੱਖ ਤੇਰੇ ਕੋਲ ਮੰਗ ਲਿਆ? ਜੋਟੀ ਮੇਰੀ ਵੇਖ ਲਾ, ਸਿੰਘ ਵੇਖ ਲਾ, ਥਣ ਵੇਖ ਲਾ, ਚੱਡਾ ਵੇਖ ਲਾ, ਪੈਸੇ ਵੇਖ ਲੈ, ਤੂੰ ਪੈਸੇ ਵੇਖ ਲੈ, ਨਹੀਂ ਪੈਸੇ ਵੇਖ ਲੈ, ਪੈਸੇ ਮੈਂ ਕੋਈ 4 ਲੱਖ ਵੇਖ ਲੈ, ਤੂੰ ਪੈਸੇ ਵੇਖ ਲੈ ਭਾਈ, ਨਸਲੀ ਬੜੀ। ਹਾਂਜੀ ਜੀ, ਨਸਲੀ ਅਸੀਂ ਕਿਦੋਂ ਆਨੇ ਆ? ਹਾਂਜੀ, ਕਿ ਬਦ ਨਸਲੇ, ਨਸਲ ਵਾਲੀ ਚੋਟੀ ਏ। ਹਾਂ, ਪੈਸੇ ਵੀ ਜਨਾਬ ਤੁਸੀਂ ਬਹੁਤ ਜ਼ਿਆਦਾ ਮੰਗ ਰਹੇ ਹੋ। ਇਤਨੇ ਹੁਣ ਯਾਰ, ਮੈਂ ਕਿਹੜਾ ਹੁਣ ਤੇਰੇ ਕੋਈ ਇੰਨੇ ਮੰਗ ਲੈਣ, ਜੈਸ ਹੀ ਮੰਗੇ ਯਾਰ। ਚਲੋ ਤੇ ਮੀਆਂ 5,000 ਰੁਪਇਆ ਛੱਡ ਦੇਣਾ, ਹੋਰ ਕਮਾਲ ਨਹੀਂ ਕਰ ਦਿੱਤੀ ਤੂੰ ਗੱਲ ਨੂੰ ਸਮਝ। ਜਿੰਨੇ ਦਾ ਡੰਗਰ ਏ ਨਾ, ਉਹ ਪੈਸੇ ਮੰਗ, ਡੰਗਰ ਵੱਲੇ ਵੇਖ, ਇਹ ਨਾ ਵੇਖ ਕੈਮਰੇ ਵੱਲ ਨਹੀਂ ਵੇਖ। ਮੇਰੀ ਇੱਕ ਗੱਲ ਸੁਣ, ਤੂੰ ਬੜਾ ਖੱਪੇਵਣ ਵਾਲੀ ਕਿਹੜੀ ਗੱਲ ਹੈ ਯਾਰ, ਪੈਸੇ ਦੇ ਕੇ ਡੰਗਰ ਲੈਣਾ ਮੇਰਾ ਭਰਾ ਖੱਪੇਂਦਾ ਬਣਾ, ਮੇਰੀ ਗੱਲ ਸੁਣ, ਚੋਟੀ ਵੇਖ ਠੀਕ ਹੈ, ਤੇ ਕੈਮਰੇ 'ਚ ਘੱਟ ਫੋਕਸ ਰੱਖ, ਚੋਟੀ ਵੱਲ ਰੱਖ ਤੇ ਸੋਚ ਜ਼ਰਾ ਵੀ ਚੋਟੀ ਤੇਰੇ ਕਿੰਨੇ ਦੀ। ਉਹ ਪੈਸੇ ਮੰਗ, ਮੈਨੂੰ ਪਤਾ ਚੋਟੀ ਤੇਰੀ ਕਿੰਨੇ ਦੀ ਹੈ ਯਾਰ। ਜੋਟੀ ਬਰੀਕ ਹੈ, ਜੋਟੀ ਚੰਗੀ ਹੈ, ਹਰ ਪਾਸ ਉਹ ਸਾਫ਼ ਸੁਥਰੀ, ਮੋਟਾ ਥਾਣ ਜੋਟੀ ਲੱਗਾ, ਨਿੱਕੀ ਨਿੱਕੀ ਸਿੰਘੀ ਲੱਗੀ, ਗੇਟ ਗੇਟ ਤੇ ਵਿਗਾੜੇ ਯਾਰ, ਕਿੰਨੇ ਪੈਸੇ ਲੈਣੇ? ਖੂਨ ਪੱਧਰੀ ਜੋਟੀ ਹੈ, ਇੰਜ ਕੰਡ ਵੇ ਗਾਡਾ ਰੇਟ ਕਿੰਨੇ ਦੀ ਹੈ? ਤੈਨੂੰ ਮੀਆਂ 2,30,000 ਦੀ ਦੇਸਾਂ, ਚਾਹੇ ਮੈਂ ਕਿਹਾ ਸਿਰ ਖਪਾਈ ਰੱਖਣਾ ਤੇਰੇ ਨਾਲ। ਖਸੂਸੀ ਪਿਆਰ ਮੁਹੱਬਤ, ਕੁਛ ਥੋੜਾ ਜਿਹਾ ਖਸੂਸੀ ਪਿਆਰ ਮੁਹੱਬਤ ਕਰ ਲੈ, ਥੋੜਾ ਜਿਹਾ ਪਿਆਰ ਮੁਹੱਬਤ ਯਾਰ। ਇੱਕ ਤਾਂ ਦੁੱਖ ਪੈਂਦਾ ਬਿੜਾ, ਹੁਣ ਮੈਨੂੰ ਤੂੰ ਇਹ ਦੱਸ ਵੀ ਮੈਂ ਤੇਰੇ ਕੋਲ ਨਜਾਇਜ਼ ਮੁੱਲ ਕੀਤੀ ਖੋਤਾ? ਕੁਛ ਥੋੜਾ ਜਿਹਾ ਪਿਆਰ ਮੁਹੱਬਤ ਕਰ ਲੈ, ਖਸੂਸੀ ਪਿਆਰ ਮੁਹੱਬਤ, ਥੋੜੀ ਜਿਹੀ ਸਰਦੀ ਪਾ ਲਓ ਵਿੱਚ ਜਨਾਬ, ਸਰਦੀ ਪਾ ਲਓ, ਧੁੱਪ ਨਹੀਂ ਨਿਕਲਦੀ ਪਈ ਜਨਾਬ, ਥੋੜੀ ਸਰਦੀ ਪਾ ਲਓ, ਖਸੂਸੀ ਪਿਆਰ ਮੁਹੱਬਤ ਕਰਕੇ ਨਾ ਇੱਕ ਹੀ ਗੱਲ ਕਰ ਦੇ। ਹੁਣ ਧੁੱਪ ਤਾਂ ਅੱਲਾ ਕੱਢਣੀ ਹੈ, ਲੇਕਿਨ ਤੂੰ ਹੁਣ ਖਪਾਈ ਖੋਤਾ ਬਿਲਾ ਵਜਾ ਯਾਰ, ਮੈਂ 10,000 ਛੱਡੀ ਖੋਤਾ, ਹੋਰ ਹੁਣ 10,000 ਛੱਡਿਆ ਨਾ ਇਹਦੇ ਤੇ ਖਰਚਾ, ਇੱਥੋਂ ਲਿਜਾਣੀ ਅਸੀਂ, ਕੋਈ ਸਾਡਾ ਭਰਾ ਇਹਨੂੰ ਖਰੀਦਿਆ, ਕੋਈ ਗੁਜਰਾਤ ਦਾ, ਕੋਈ ਜੇਲਮ ਦਾ, ਕੋਈ ਸਿਆਲਕੋਟ ਦਾ, ਕੋਈ ਚਕਵਾਲ ਦਾ, ਕੋਈ ਕਿੱਥੋਂ ਦਾ, ਕੋਈ ਕਿੱਥੋਂ ਦਾ, ਆਖਰ ਇਹਦਾ ਕਿਰਾਇਆ ਪੈਣਾ, ਫਿਰ ਉੱਥੇ ਜਾਣਾ ਜਨਾਬ, 100 ਖਰਚੇ, ਸਰਦੀ ਹੈਗੀ ਹੈ ਹੈਂ। ਅਤੇ ਮਿਹਰਬਾਨੀ ਕਰ, ਖਸੂਸੀ ਪਿਆਰ ਮੁਹੱਬਤ ਕਰਕੇ ਨਾ ਫਾਈਨਲ ਜੀ ਗੱਲ ਕਰ, ਬੰਦਾ ਤੂੰ ਮੈਨੂੰ ਸਿਆਣਾ ਲੱਗਣਾ, ਤੇਰੀ ਗੱਲ ਵੀ ਅਕਲ ਦੇ ਵਿੱਚ ਆ ਗਈ ਹੈ ਯਾਰ। ਹੁਣ ਕੀ ਕਰਨ, ਮੇਰੇ ਨਾਲ ਹੋਰ ਕੀ ਕਰੂੰ ਤੂੰ ਭਾਈ, ਖਪਾਈ ਖੋਤਾ ਹੁਣ ਤੈਨੂੰ ਮੈਨੂੰ ਦੱਸ, ਮੈਂ ਤੈਨੂੰ ਹੁਣ ਯਾਰ 2,40,000 ਮੈਂ ਹੁਣ ਤੈਨੂੰ 30 ਆਖੀ ਖੋਤਾ, ਹੋਰ ਹੁਣ ਕੀ ਆਣਾ, ਥੋੜਾ ਜਿਹਾ ਪਿਆਰ ਮੁਹੱਬਤ ਕਰ, ਖਸੂਸੀ ਪਿਆਰ ਮੁਹੱਬਤ ਹੁਣ ਹੁਣ ਕੀ, ਚੱਲ ਜਾਂਦੀ, ਹੁਣ ਤੈਨੂੰ ਸਾਰੇ ਛੱਡ ਦੇਵਾਂ, ਇਹ ਤਾਂ ਮੁੜ ਤੇਰਾ ਉਸਾਰਾ ਨਹੀਂ, ਮੈਂ ਸਾਰੀ ਮੁੜ ਐਵੇਂ ਲਾ ਜਾ, ਹੋਰ ਹੁਣ ਕੀ, ਖਸੂਸੀ ਪਿਆਰ ਮੁਹੱਬਤ ਕਰ, ਪਿਆਰ ਮੁਹੱਬਤ ਕਰ ਯਾਰ, ਪਿਆਰ ਮੁਹੱਬਤ, ਪਿਆਰ ਮੁਹੱਬਤ ਸਮਝਣਾ ਨਾ। ਚਲੋ 5 ਤੈਨੂੰ ਹੋਰ ਛੱਡਿਆ, ਹੁਣ ਤਾਂ 15,000 ਛੱਡ ਗਏ, ਹੁਣ 25 ਦੀ ਦਿਲ ਮੰਨ ਜਾਵੀ ਤੇ ਠੀਕ ਹੈ, ਨਹੀਂ ਤਾਂ ਮੁੜ ਭਾਈ ਮੇਰੀ ਖਾ, ਅੱਲਾ ਫਾਈਨਲ ਦੇਣੀ ਪੱਕੀ ਗੱਲ ਹੈ। ਹਾਂਜੀ।
ਅੱਲਾ ਵੇ ਚਲੋ ਮੀਆਂ ਤੇ ਗੱਲ ਨਹੀਂ ਹੈ ਫੈਸਲ ਖਾਨ ਯਾਰ ਤੇ ਮੀਆਂ ਹੁੰਦੀ ਮਾਜ਼ਰਤ ਚਾਹਨੇ ਆ ਨਹੀਂ ਹੁਣ ਤੂੰ ਖਪੈਂਦਾ ਯਾਰ ਯਾਰ ਖਪੈਂਦਾ ਫੈਸਲ ਤੂੰ ਬੜਾ ਹੈ ਹੁਣ ਹੁੰਦੇ ਦੂਏ ਵੀ ਹੈ ਉਹ ਵੀ ਗੱਲ ਸ਼ਾ ਬਾਤ ਕਰਦੇ ਨੇ ਅਰ ਕਿਸ ਵੇਖਦੇ ਰਹਨੇ ਵਰ ਤੂੰ ਤਾਂ ਖਪਾ ਖਪਾ ਦੇ ਬੰਦੇ ਨੇ ਤੂੰ ਉਂਝ ਖਰਾਬ ਕਰ ਦੇਣਾ ਯਾਰ ਮੈਂ ਭਾਈ ਜੀ ਤੈਨੂੰ ਸਮਝਾਣਾ ਖਪਾਉਣ ਦਾ ਨਹੀਂ ਮੈਂ ਤੈਨੂੰ ਸਮਝਾਣਾ ਵੀ ਜਿੰਨੇ ਦਾ ਜਾਨਵਰ ਹੈ ਉਹ ਪੈਸੇ ਮੰਗੋ ਮੈਂ ਖਪਾਉਣਾ ਮੈਨੂੰ ਕੀ ਜ਼ਰੂਰਤ ਹੈ ਤੁਹਾਨੂੰ ਖਪਾਉਣ ਦੀ ਮੈਨੂੰ ਕੋਈ ਅੱਲਾ ਮਾਫੀ ਦੇ ਸਵਾਲ ਨਹੀਂ ਫੈਸਲ ਫੈਸਲ ਭਾਈ ਗੱਲ ਇਹ ਨਾ ਵੀ ਜੋਟੀ ਦਾ ਸਿੰਘ ਵੇਖ ਸਿੰਘ ਨਿੱਕਾ ਹੈ ਥਾਣ ਮੋਠ ਮੋਠੇ ਮੋਠ ਭਰ ਥਾਣੇ ਮੋਟਾ ਥਾਣੇ ਜੋਟੀ ਸੋਹਣੀ ਨਸਲੀ ਖਾਨਦਾਨ ਦੀ ਹੈ ਹਰ ਬੰਦਾ ਹੀ ਆਉਂਦਾ ਮੇਰੀ ਨੀਲੀ ਦੀ ਹੈ ਮੇਰੀ ਨੀਲੀ ਦੀ ਹੈ ਜੇ ਅਗਰ ਇਹ ਮੇਰੀ ਜੋਟੀ ਨੀਲੀ ਦੀ ਨਾ ਹੋਵੇ ਅਸੀਂ ਤਾਂ ਜਨਾਬ ਜਦੋਂ ਮੈਂ ਯਾਰਾਂ ਦਾ 36 ਗੁਣਾ ਬਰਸਾਂ ਹੋਰ ਦੱਸ ਜਨਾਬ ਬਿਲਕੁਲ ਤੁਹਾਡੀ ਗੱਲ ਠੀਕ ਹੈ ਤੇ ਅਸੀਂ ਤੇ ਕਦੇ ਐਵੇਂ ਇਹ ਗੱਲ ਨਹੀਂ ਕੀਤੀ ਵੀ ਖੜੇ ਫੈਸਲਾ ਬਹੁਤ ਹੋਈਏ ਤੇ ਆਖੀਏ ਜੀ ਅਸੀਂ ਨੀਲੀ ਚ ਆਏ ਖੜੇ ਆਂ ਹੁਣ ਐਵੇਂ ਨਹੀਂ ਕਦੇ ਕੀਤੀ ਮੈਂ ਤੈਨੂੰ ਆਈਡੀ ਕਾਰਡ ਵਿਖਾਵਾਂ ਆਦਾ ਮੋਟ ਚਾਹ ਤੇ ਯਾਰ ਮੈਂ ਤੈਨੂੰ ਇੱਕ ਗੱਲ ਕਰ ਰਿਹਾ ਹੈਗਾ ਹਾਂਜੀ ਕਿ ਅਸੀਂ ਕਦੇ ਇਹ ਨਹੀਂ ਕਿਹਾ ਕਿ ਅਸੀਂ ਫੈਸਲਾਬਾਦ ਖੜੇ ਤੇ ਆਖੀਏ ਨੀਲੀ ਚ ਆਏ ਖੜੇ ਆਂ ਉਹ ਆਖਦਾ ਤਾਂ ਹਰ ਬੰਦਾ ਹੀ ਨੀਲੀ ਤੇ ਆਏ ਨੀਲੀ ਤੇ ਆਏ ਨੀਲੀ ਤੇ ਆਏ ਬਾਵੇਂ ਹੋਵੇ ਨੱਥਾਣੀਆਂ ਹੋਣੇ ਤੇ ਬਾਵੇਂ ਮੋਹਰੇ ਵਾਲੀਆਂ ਹੋਣੇ ਤੇ ਕੁੱਲੇ ਵਾਲੀਆਂ ਹੋਵੇ ਤਾਂ ਆਂ ਦੇਣ ਚ ਸਾਡੀ ਨੀਲੀ ਦੀ ਹੁਣ 2-5 ਫਾਈਨਲ ਹਾਂ 2-5 ਮੇਰੀ ਮੈਂ ਤੇ ਵੇਖ ਲਾ ਕੋਈ ਨੱਕ ਤੇ ਨਿਸ਼ਾਨ ਹੋਵੇ ਕੋਈ ਗਾਲ ਵਿੱਚ ਨਿਸ਼ਾਨ ਹੋਵੇ ਨੋ ਤੇ ਲਾ ਕੈਮਰਾਮੈਨ ਸਾਹਿਬ ਇੱਧਰ ਬਸ ਠੀਕ ਹੈ ਯਾਰ ਵਿਖਾ ਦੇ ਬਈ ਇਹਨੂੰ ਨਾਰਾਜ਼ ਨਹੀਂ ਕਰਨਾ ਆਪਾਂ ਬੰਦਾ ਚੰਗਾ ਬੰਦਾ ਸਮਝ ਆਇਆ ਸਿਆਣਾ ਬੰਦਾ ਨਹੀਂ ਆ ਗੱਲ ਨੂੰ ਸਮਝਦਾ ਹੈ ਆ ਨੱਕ ਤੇ ਵੇਖ ਲੋ ਕੋਈ ਨਿਸ਼ਾਨ ਜਾਂ ਗਾਲ ਵਿੱਚ ਵੇਖ ਲੋ ਆ ਨੋ ਵੇਖ ਲਾ ਬਿਲਕੁਲ ਹੀ ਤਿੰਨ ਉਂਗਲਾਂ ਵਿੱਚ ਇਹ ਗੱਲ ਨਹੀਂ ਹੈ ਆਪਣੀ ਜੋਟੀ ਦੇ ਕੋਈ ਇਹਦੇ ਵਿੱਚ ਕੋਈ ਖਤਾਈ ਗਲਤ ਗੱਲ ਹੋਵੇ ਤਾਂ ਤੂੰ ਮੋੜ ਦੱਸ ਜਿਹੜੀਆਂ ਨਹੀਂ ਨਹੀਂ ਬਿਲਕੁਲ ਤਾਂ ਲੈ ਲੈ ਨੇ ਮੋੜਾਂ ਦੇ ਨੇ ਨਾ ਸੀ ਨੀਲੀ ਵਿੱਚ ਖੋਤੇ ਆ ਕੁੱਲੇ ਪਏ ਹੁੰਦੇ ਨੇ ਰੇੜੀਆਂ ਦੇ ਨਾਲ ਜੋ ਹੁੰਦੇ ਮੋੜਾਂ ਦੇ ਨੇ ਸੀ ਨੀਲੀ ਤੋਂ ਲੈ ਜਾਂਦੀ ਹੈ ਸਿਆਣੀ ਗੱਲ ਕੀਤੀ ਬੰਦਾ ਤੂੰ ਸਮਝਦਾਰ ਹੈ ਹੈ ਗੱਲ ਖੋਲ ਤੇ ਕਰਨੀ ਚਾਹੀਦੀ ਤੇ ਤਾਂ ਇਹ ਤੈਨੂੰ ਆਣਾ ਨਾ ਗੱਲ ਖੋਲ ਕੇ ਕਰਨੀ ਚਾਹੀਦੀ ਹੈ ਲੋ ਜਨਾਬ ਝੋਟੀ ਤੁਸੀਂ ਵੇਖ ਲਈਏ ਮੇਰਾ ਕੈਮਰਾਮੈਨ ਤੁਹਾਨੂੰ ਫਿਰ ਇੱਕ ਦਫਾ ਦਿਖਾ ਰਿਹਾ ਪੂਰੀ ਤਸੱਲੀ ਨਾਲ ਇਬਰਾਰ ਸਾਹੂ ਸਾਹਿਬ ਨੇ ਜੀ ਨੀਲੀ ਤੇ ਬੈਠੇ ਨੇ ਜਨਾਬ ਏ ਨੀਲੀ ਦੇ ਗੜ ਦੇ ਵਿੱਚ ਉਹਨਾਂ ਕੋਲੇ ਝੋਟੀ ਏ ਪਹਿਲਾ ਸੂਆ ਸੂਈ ਹੈ ਜੀ 2 ਘੰਟੇ ਹੋ ਗਏ ਸੂਈ ਨੂੰ ਕੋਈ ਚਵਾਈ ਨਹੀਂ ਕੀਤੀ ਨਾ ਹਲੇ ਮਾਝ ਨੇ ਜੇਰ ਪਾਈ ਏ ਤੇ ਜਨਾਬ 2,40,000 ਰੁਪਇਆ ਮੁੱਲ ਕੀਤਾ ਉਹਨਾਂ ਨੇ ਉਹਨਾਂ ਦੀ ਮਿਹਰਬਾਨੀ ਹੈ ਬੰਦੇ ਸਮਝਦਾਰ ਨੇ ਉਹਨਾਂ ਦੀ ਅਕਲ ਦੇ ਵਿੱਚ ਗੱਲ ਆਈ ਹੈ ਉਹਨਾਂ ਨੇ ਫਿਰ ਜਨਾਬ ਅਸਲ ਮੁੱਲ 'ਤੇ ਆਏ ਨੇ 2,25,000 ਰੁਪਇਆ ਫਾਈਨਲ ਕੀਤਾ ਹੈਗਾ 2,40,000 ਮੰਗਿਆ ਸੀ ਉਹਨਾਂ ਨੇ ਅਤੇ ਅਗਰ ਸਾਡੇ ਕਿਸੇ ਵੀਰ ਭਰਾ ਨੇ ਇਹ ਝੋਟੀ ਖਰੀਦਣੀ ਹੈ ਸਾਡਾ ਰਾਬਤਾ ਨੰਬਰ ਹੈ 0311-65-132 ਇਸੇ ਨੰਬਰ 'ਤੇ ਹੀ ਸਾਡੀ ਵਟਸਐਪ ਬਣੀ ਹੈ ਅਗਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਏ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਸਾਨੂੰ ਅੱਛੇ ਅੱਛੇ ਕਮੈਂਟਸ ਕਰੋ ਔਰ ਇਹ ਗੱਲ ਮੈਂ ਹਰ ਵੀਡੀਓ 'ਚ ਕਰਨਾ ਕਿ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਮੈਂ ਰਿਕੁਐਸਟ ਕਰ ਰਿਹਾ ਵੀਰਾਂ ਨੂੰ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਜਨਾਬ ਵੀਰਾਂ ਦੀ ਨਵਾਜ਼ਿਸ਼ ਹੋਏਗੀ ਮਿਹਰਬਾਨੀ ਆਸਾਨ ਹੋਏਗਾ ਵੀਰਾਂ ਦਾ ਜ਼ਿੰਦਗੀ ਰੀਤ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਆਪਣੇ ਮੇਜ਼ਬਾਨ ਫੈਸਲ ਜੋਈਨ ਦਿਓ ਇਜਾਜ਼ਤ ਅੱਲਾ ਹਾਫਿਜ਼